कुरान नू समझना होवे या कुरान ते अमल करना होवे नबी पाक दी तालीम तो बगैर कुरान ते अमल नहीं होता। अल्लाह ने फरमाया मेरे को इल्म मंगो, नबी पाक ने नाल इजाफा कर दिता यार इल्म दे पर नफे आला इल्म दे। पता चलिया के कुरान नू समझने वास्ते हदीस दी लोड़ है। छोड़ा बड़ा दिन इल्म दे इल्म दे इल्म दे हदीस विच आंदा इन मिल इल्म जहला बस इल्म भी जहालत होंदे। भाई क्रिकेट खेलना भी इल्म है ना, तो इल्म है कि जहालत है? जादू सीखना भी इल्म है ना, काला इल्म वो इल्म है कि जहालत है? जहालत है। इस वजह से आका ने फरमाया इन मिल इल्म जहला बस इल्म भी इजे होंदे जेडे इल्म नहीं होंदे बंदे इल्म समझदे होंदा जहालत है। अच्छी है ग्रेटिंग होवे किसी दी इल्म है के फन है? आप तुसी बोल गए फन है, क्योंकि अच्छी है मुसलमान की भी हो सकती है काफर की भी हो सकती है। यदि ना अगर इलम हो गया तो बाद ये इलम तो काफर को भी है। ये इलम ने एक इस तरह चंगी तकरीर कर लेना इलम है कि फन। बड़े बड़े सियासतदान नहीं गुजरे गुजरे कई कई पार्टियां जनानियां नहीं सरबराह कर रही तकरीर नहीं कर दिया जिम्मे जड़े तकरीर कर देते इलम है कि फन है? ये फन है, ये हुनर है, ये गुर है। इस ना इलम नहीं जाहिल आदमी भी तकरीर सोनी कर ले जिसका गला दड़ हो ना किसी ने गल कर ही नहीं देता। इलम ने गप्पी बंदा गप्पा दे विच अगे निकल जाता। इस गल में अगर तुम समझोगे खुदा की कसम है जितने आज तक तुम उलमावां दियां मौलवियां दियां मजहबी बंदियां दियां तकरीरां सुनते रहे हो सियासतदानां दियां सुनते रहे हो दुनियादारां दियां सुनते रहे हो तुहानूं खरे खोटे दे समझ आपे आ जाए क्या बंदा निकल आदड़ गप लाउणी जाणदा हाय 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 ये लफ्ज़ बोल के तुहानूं भी रोआ सकदे सी आप भी रोआ सी ते गल विच कुरान हदीस दी रोशनी विच कोई रोशनी लभदी नहीं। क्या बात है इतने में दरखास्त कर सा खुदा का नाम है गल समझ समझाने की कुछ मैं त्रै बारी आके चार बारी मैं स्पीकर मठा कर क्यों आख्या बड़ा और गल समझ अगले को समझाना मकसद है यार स्पीक मस्जिद में सिर ते चौड़ा मकसद नहीं अगले को समझ आ रहा जिस मसला नहीं समझाना तकरीर ना करे जिस अपनी तौर बनानी है तकरीर ना करे। क्यामत दिन नबी पाक ने साथ सलाम ने बताया क्यामत दिन हर तकरीर करने वाले मुकर्रर को पूछा जा सी तेरी नियत के आई। क्या बात क्या बात क्या बात। अल्लामा साहब सुनाना चाहता है बल्ले बल्ले बनाना चाहता है फीस लेने गया है नियता होंगी नहीं। अगर अल्लाह ते अल्लाह दे महबूब दे दीन दी प्रचार मकसूद है तो ये उठे मंजूर है बाकी कोई भी नीयत है कोई भी और नीयत अल्लाह की रजा तो इलावा कोई नीयत है वो मकबूल नहीं। अल्लाह ताला सानू बनाता इस वास्ते आका ने फरमाया या अल्लाह इल्म दे पर नफे आला इल्म दे। सुभान अल्लाह। अगर तुसा मेहरबानी की हो मेरी गलों से गौर किया हो अगर तुम्हें पल्ले बनना हो इंशाल्लाह ताला जिंदगी भर तुम गल काम दे एक सहाबी अब्दुल्ला बिन मसाऊद रज़ी अल्लाह ताला बुखारी शरीफ और मुस्लिम शरीफ हदीस की बड़ी बड़ी किताबें अव्वल नंबर दी किताबें उन्हें हदीस है आप फरमाते हैं मा उन्ज़िलत सूरतुम मिनल कुरान इल्ला वकना आलमु मता नज़लत। कुरान की कोई ऐसी सूरत नहीं जिद बारे मैं ना पता हो कदम नाजर हुई आयत मिलल कुरान इल्ला वकना आलमु फी मा उन्ज़िलत कुरान की कोई आयत ऐसी नहीं जिद बारे मैंने पता ना हो कि बारे च नाजर हुई
तो गौर नहीं किया। पहले फरमाया कोई सूरत ऐसी नहीं, फिर फरमाया कोई आयत ऐसी नहीं। हर सूरत का मैंने पता है कि बारे आई कदन आई, हर आयत का मैंने पता है कि बारे आई। अगे की फरमाते हैं, अगे फरमाते हैं, वलाओ अलिम तो अहदन आलम मिन्नी भी किताब इल्ला। अगर मैंने पता चल जाए कि फलाना बंदा अल्लाह की किताब के बारे मैं तो चोखा इलम रखता है, तब लगो हल एबिल मेरा होठ को जब तक अपड़दा होवे सही लरकिब तो इलहे मैं अपना होठ को दयाल पासे भजा दे। आकर कुरान ने क्या फरमाया, वकुर रब जिदनी तो हुजूर ने क्या फरमाया, उतलब इल्म बलाओ बे सीन इल्म हासिल करो भावे चीन जाना पवे। इब्न मसूद ने क्या फरमाया, मेरा होठ अपड़ सके तो मैं भी अपड़ पाऊं। ਇਹ ਸ਼ੌਕ ਇਬਨ ਮਸਊਦ ਨੂੰ ਹੈ। ਹਜ਼ੂਰ ਫਰਮਾ ਰਹੇ ਨੇ ਚੀਨ ਜਾਣਾ ਪਵੇ ਤਾਂ ਵੀ ਜਾਓ। ਇਬਨ ਮਸਊਦ ਫਰਮਾ ਰਹੇ ਮੇਰੇ ਹੋਠ ਆਪਣੇ ਮੈਂ ਵੀ ਅੱਪੜ ਪੋਸਾਂ। ਅਸੀਂ ਇਹ ਗਮਾਡ ਮਸੀਤ ਹੈ, ਫੇਰੀ ਮੌਲੀ ਸਾਹਿਬ ਐਲਾਨ ਕਰ ਕਰਕੇ ਥੱਕ ਕੋਈ ਬੱਚੇ ਗੱਲੋ ਤੇ ਆਖੇ ਕੋਈ ਨਾ ਲੱਗਦੇ। ਕਿਹੜੇ ਵੇਲੇ ਪੜ੍ਹਾਉਂਦੇ ਉਸਤਾਦ ਜੀ? ਉਹ ਜੀ ਸੁਬਹਾ 7 ਵਜੇ ਪੜ੍ਹਾਉਂਦੇ ਹਾਂ। 7 ਵਜੇ ਅਸੀਂ ਸਕੂਲ ਜਾਣਾ ਹੁੰਦਾ, ਸਕੂਲ ਦਾ ਵੱਡਿਆ ਘਟਿਆ ਟਾਈਮ ਮਦਰਸੇ ਦੇਣਾ ਹੈ, ਮਸੀਤ ਨੂੰ ਦੇਣਾ ਹੈ। ਕਿਉਂ? ਇਸ ਵਾਸਤੇ ਕਿ ਸਾਨੂੰ ਇਲਮ ਤੋਂ ਦੂਰੀ ਹੈ, ਸਾਡੀ ਆਖਰਤ ਦੀ ਤਿਆਰੀ ਦਾ ਸਾਨੂੰ ਸ਼ੌਕ ਹੋਈ। ਇਸ ਗੜ ਸੋਹਣਾ ਮਰਨਾ ਹੈ, ਇਹ ਉਹ ਗੜ ਅੱਖੀ ਨੂੰ ਸਨ ਨਾ, ਵੱਧ ਪਤਾ ਲੱਗ ਸੀ ਮੈਂ ਕਿੱਥੇ ਵਕਤ ਜ਼ਾਇਆ ਕੀਤਾ, ਵੱਧ ਪਤਾ ਲੱਗ ਸੀ ਸਕੂਲ ਚੰਗਾ ਆ ਜਾਂ ਮਸੀਤ ਚੰਗੀ ਹੈ। ਇੱਕ ਹੋਰ ਪਰ ਜਾਣਿਆ ਜਾਂਦਿਆਂ ਸੱਟ ਮਾਰੀ ਕਰ, ਅੱਜ ਐਲਾਨ ਹੋ ਜਾਏ ਜਿਹੜਾ ਵੀ ਛੋਰ 10 ਪੜ੍ਹ ਕੇ 12 ਪੜ੍ਹ ਕੇ ਬਾਅਦ ਕੁਰਾਨ ਦਾ ਤਰਜਮਾ ਸੁਣਿਆ ਸੀ, ਕੁਰਾਨ ਦਾ ਤਰਜਮਾ ਸੁਣਿਆ ਸੀ, ਜਿਹਨੂੰ ਆ ਗਿਆ ਜਾਣ ਲੱਸਾਂ, ਜਿਹਨੂੰ ਕੁਰਾਨ ਦਾ ਤਰਜਮਾ ਆ ਗਿਆ ਜੀ ਜੀ, ਉਹ ਏ ਸੀ ਲੱਗ ਗਿਆ, ਉਹ ਡੀ ਐਸ ਪੀ ਡਾਇਰੈਕਟ ਲੱਗ ਗਿਆ ਸੀ, ਉਹ ਫੌਜ ਵਿੱਚ ਡਾਇਰੈਕਟ ਮੇਜਰ ਭਰਤੀ ਹੋ ਜਾ ਸੀ। ਸੋਚ ਕੇ ਦੱਸਿਆ ਸੀ, ਜਿਹਨੇ ਹੱਥ ਰੱਖ ਕੇ ਦੱਸਿਆ, ਜਿੱਥੇ ਛੋਰ 12-12-14-14 ਪੜ੍ਹੇ ਬੈਠੇ ਨੇ, ਸਾਲ ਵਿੱਚ ਕੁਰਾਨ ਦਾ ਤਰਜਮਾ ਯਾਦ ਕਰਨਾ ਪਵੇ, ਏ ਸੀ ਡੀ ਸੀ ਲੱਗਣ ਵਾਸਤੇ ਕਰਨਾ ਨੇ ਮੈਡਮ, ਆਪ 6 ਮਹੀਨੇ ਕਰਨਾ। ਹੁਣ ਕਿਉਂ ਨਹੀਂ ਬਿਕ ਰਹਿੰਦੇ? ਇਸ ਵਾਸਤੇ ਕਿ ਖੌਫ ਏ ਖੁਦਾ ਕੋਈ ਨਹੀਂ। ਡੀ ਸੀ ਕਰਨ ਬਣਨ ਵਾਸਤੇ ਤਿਆਰੀ ਕਰਨਾ ਹੋਵੇ ਤਾਂ ਸਾਲ ਦੀ ਬਜਾਏ 6 ਮਹੀਨੇ ਤਰਜਮਾ ਪੜ੍ਹ ਕੇ ਆ ਬੰਦਾ, ਇੰਨਾ ਵੈਬਸਾਈਟਾਂ ਖੋਲ ਲੈਣੀਆਂ ਨਾ, ਨੈਟ ਦੇ ਉੱਤੇ ਇਹਨਾਂ ਨੇ ਪ੍ਰੋਗਰਾਮ ਜਾਰੀ ਕਰ ਦੇਣੇ ਨਾ। ਕੁਰਾਨ ਸੀ ਯਾਦ ਤਰਜਮਾ ਯਾਦ ਕਰਨੇ ਕਾ ਆਸਾਨ ਤਰੀਕਾ, ਏ ਸੀ ਬਣੀਏ ਡੀ ਸੀ ਬਣੀਏ, ਟਿਊਸ਼ਨ ਸੈਂਟਰ ਖੋਲ ਬੈਠੇ ਪੁੱਤਰ ਤੇ ਐਡੇ ਹੀ ਆ ਨਾ ਸੀ। ਮੈਂ ਆਖਿਆ ਮੈਂ ਸੱਟ ਮਾਰੂਗਾ ਜੇ ਲੱਗ ਗਈ ਗਾਟੇ ਪਰਨੇ ਉਸ ਇਨਸ਼ਾਅੱਲਾ। ਲੇਕਿਨ ਅੱਲਾ ਤਾਲਾ ਅੰਦਰ ਖੌਫ ਖੁਦਾ ਪੈਦਾ ਕਰੇ, ਦੀਨ ਦੀ ਮੁਹੱਬਤ ਪੈਦਾ ਕਰੇ। ਅੱਛਾ ਉਹ ਛਿੱਲੂ ਪਿੱਛੇ 8-8 ਕਿਤਾਬਾਂ ਇੱਕ ਇੱਕ ਸਾਲ ਵਿੱਚ ਪੜ੍ਹਦੇ ਹੋ ਕਿ ਨਹੀਂ? 400-400 ਸਫ਼ੇ ਦੀਆਂ ਅਭੀ 8ਵੀਂ ਦੀ ਜਮਾਤ ਕਿਤਨੀਆਂ ਕਿਤਾਬਾਂ? 7 ਕਿ 8 ਐਡੀਆਂ ਐਡੀਆਂ ਮੋਟੀਆਂ ਹਨ ਕਿ ਨਹੀਂ? 9ਵੀਂ 'ਚ ਵੀ ਇੰਨੀਆਂ, 10ਵੀਂ 'ਚ ਵੀ ਇੰਨੀਆਂ, ਅਤੇ 8 ਕਿਤਾਬਾਂ ਇੱਕ ਸਾਲ ਵਿੱਚ ਪੜ੍ਹਨੀਆਂ ਨੇ। 10 ਸਾਲ ਪੜ੍ਹਦਾ ਅਤੇ ਪੜ੍ਹ ਕੇ ਅਤੇ ਵੱਧ ਰਹਿੰਦਾ, ਅੱਗੇ ਬਹਿ ਜਾ ਕੇ ਕਰਨਾ ਕਿਵੇਂ? ਆਖ ਕੇ ਡਿਗਰੀ ਸਾੜ ਗਈ, ਮੈਂ ਨੌਕਰੀ ਨਹੀਂ ਮਿਲੀ, ਸੋਨਾ ਪੜ੍ਹ ਬੈਠਾ, ਪੜ੍ਹੇ ਦਾ ਕੀ ਫਾਇਦਾ, ਨੌਕਰੀ ਨਹੀਂ ਮਿਲੀ ਲੱਭਦੀ। ਇੰਨੀ ਹੁੰਦੀ ਹੈ ਨਾ, ਇਹ ਖੁਦਾ ਦੀ ਤਰਫੋਂ ਸਾਡੇ ਮੂੰਹ 'ਤੇ ਬੁੱਝਿਆ ਹੈ। ਪੜ੍ਹ ਲਓ, ਟੁੱਕਰ ਮੈਂ ਹੀ ਦੇਣਾ ਇਸ ਮਰਜ਼ੀ ਨਾਲ। ਡੋਰ ਉਸ ਵੀ ਆਪਣੇ ਹੱਥ ਚ ਹੀ ਰੱਖੀ, ਕਰ ਲੈ 14, ਕਰ ਲੈ 16, ਕਰ ਲੈ ਐਮ ਫਿਲ, ਕਰ ਲੈ ਪੀ ਐਚ ਡੀ, ਟੁੱਕਰ ਵੀ ਮੈਂ ਆਪਣੀ ਮਰਜ਼ੀ ਨਾਲ ਹੀ ਲੈ। ਤੇ ਬਸ ਕਿਉਂ ਨਾ ਸਿੱਧੀ ਆਖਰ ਦੀ ਤਿਆਰੀ ਕਰਾਂ, ਲੱਭਿਆ ਲਿਖਿਆ ਤੇ ਲੱਭਣਾ ਹੀ ਲੱਭਣਾ, ਬਸ ਦਲੀਲ ਹੋਣ ਦੀ ਕਿਹੜੀ ਲੋੜ ਹੈ? ਇਹਨਾਂ ਦੁਨੀਆਦਾਰਾਂ ਦੇ ਹੱਥੋਂ ਅੱਲਾ ਤਾਲਾ ਸਾਨੂੰ ਸੋਚ ਸਿੱਧੀ ਅਤਾ ਫਰਮਾਏ। ਉਹਦੇ ਤੇ ਧਿਆਨ ਕਰ, ਖੁਦਾ ਦੀ ਕਿਸਮ ਬੂਆ ਲੱਥਾ ਹੀ, ਰੱਬ ਦਾ ਬੂਆ ਲੱਥਾ ਕਦੀ ਨਹੀਂ ਬੰਦ ਹੋਇਆ, ਤੂੰ ਉੱਤੇ ਉੱਡਦੇ ਸਹੀ। ਹਟੀਆਂ ਤਾਂ ਲੱਥਾ ਪਿਆ, ਜਾਂ ਚੜ ਤੱਕਿਆ ਤਾਂ ਬੂਆ ਵਾਹੀ ਦਾ ਲੱਥਾ। ਮੈਂ ਤੈਨੂੰ ਮੁਖਤਸਰ ਕਰਕੇ ਇੱਕ ਗੱਲ ਸੁਣਾਈ, ਨਬੀ ਪਾਕ ਇਲਮ ਦੇਣ ਆਏ, ਬੇਸ਼ੱਕ
इलम सीखो सोना, नबी पाक साहब का मिशन निभाओ, इलम नाल मुहब्बत रखो। मैं किताब लिखी है छोरा आंदी उसी मैं उम्मीद है बस भी तबके अपने नो हद कीती हुई फकीर की किताब है जामे उल इस्लाम 190-192 सफ़े है एडू सारी किताब है उदे छे हिस्से पहला हिस्सा कुरान 80 आयतन अकायद इबादात मामला क्या बात है दो दो त्रै त्रै लफ्ज़ां दी आयतन याद करन सौखियां दो त्रै लफ्ज़ां 80-70 तो बाद आयत कोई नो सी अच्छा उस तो बाद दूजा हिस्सा हदीसों 441 हदीसों जबरा जर लगी हुई ते 440 दी सब थोड़ी नहीं होनी ते 441 दी सुभान अल्लाह क्या बात त्रीजा ऐसा फिका नमाज रोजा हज जकात निकाह तलाक हलाल हराम सब होते क्या बात चौथा ऐसा रियासत मदीना पूरे मुल्क का कानून पढ़ के देख लो पूरा कानून पंजवा ऐसा सीरत पाक नबी पाक सल्लल्लाहु अलैहि वसल्लम की सीरत पूरी सीरत 25-26-27-28 सफे जितनी 28 जिल्दा पढ़ के अड़ी अड़ी मोटी किताबा 28 किताबा पढ़ सो ना जो कि तुम्हें पल्ले पाना है ना 28 किताबा पढ़ के वो इन 28 सफिया से पढ़ के देख आखिरी सर तसब बलिया दी गल सिर्फ मौके सदीक रजरा तो लैके हूँ इतों के जमाने के पीर तक पीर सियाल तक सब इंशाल्लाह ये छे हिस्से हो गए कुरान हदीस फिका रियासत मदीना सीरत पाक अकवाल सालिहीन वलियां दी गल्लां ये पूरे इस्लाम दा खुलासा यार होर नहीं ते ये बंदा पढ़ ले गल ते कीती है इलम पढ़ना चाहुंदा जी असा अपना फर्ज अदा करन दी पूरी कोशिश कीती है कबूल सोहणे करना बेशक सुभान अल्लाह इस किताब दे बाहर मत्थे ते लिखे होया दीन का कुछ काम करना चाहिए आम ये पैगाम करना चाहिए और कुछ ना हो सके तो कम से कम जामिउल इस्लाम पढ़ना चाहिए इस किताब ना जामिउल इस्लाम और कुछ ना हो सके तो कम से कम जामिउल इस्लाम पढ़ना चाहिए जिला 8-10 साल कोर्स नहीं ना कर सके मौलवियां ला वो किताब पढ़ ले इंशाल्लाह ताला चंगा भला पढ़िया लिखिया सियाणा बंदा इलमी बंदा बन जा पीरास्ताने च रहो किताब पढ़ ले जे पीर चंगा बंदा है ना पढ़ नहीं सके हो जाता वालिद साहब टाइम नाल फौत हो गए छोरा अस्ताना संभालना पै गया इलम नहीं हासिल कर सके खुदा की कसम है ये किताब पूरी ते दूर की गल है ना ये आखिरी सिर्फ और सिर्फ छठा बाब छेवा ऐसा इसका पढ़ लवे अपना अस्ताना जे आप चंगा बंदा है अस्ताना सोना चला ले अच्छा जी दूजी गल जी नबी पाक ने साथ सलाम जो मिशन लैके आया अखलाक याद आ गई नहीं पिछू अच्छा अल्लाह ताला कुरान इस फरमाता इन्नका लअला खुलुकिन अजीम ऐ मेरे महबूब तुसी वड्डे अखलाक दे उत्ते कायम हो अला खुलुकिन अजीम अजीम अखलाक दे उत्ते हो अच्छा उत्ते होने का क्या मतलब अला अला अरबी दा लफ्ज़ है उत्ते होने भाई अल्लाह ताला नहीं फरमाया तुसी अखलाक वाले हो साहिब अखलाक हो जुल अखलाक हो नहीं फरमाया अखलाक दे उत्ते हो उत्ते का क्या मतलब है उत्ते का मतलब यह होता नबी पाक सल्लल्लाहु अलैहि वसल्लम नूं अखलाक का मुजाहरा करने वास्ते अखलाकी गल करने वास्ते अखलाकी काम करने वास्ते सोच ही नहीं पाना पौंदा सुभान अल्लाह सुभान अल्लाह इहदे इंज ना आख बमा जी जी इहदे इंज ना कर बमा अगला कौड़ी ना जावे पता नहीं है करने वाली है कि नहीं ये तुहाडे मेरे वास्ते है नबी पाक अलैहिस्सलाम तो सलाम दी हर गल तोली हुई है हर काम तोलिया होया है आप नु मेहनत ते मुशक्कत ते तकल्लुफ कीते बगैर आप सल्लल्लाहु अलैहि वसल्लम जेडी गल करदे न जेड़ा काम करदे न अखलाक दे मियार दे ऐन मुताबिक होंदा सुभान अल्लाह इस वास्ते फरमाया मेरे महबूब अखलाक तुहाडे कंट्रोल विच है
इस वास्ते फरमाया तुसीं अखलाक दे उत्ते हो, अखलाक हजूर दे कंट्रोल विच। हदीस विच आउंदा मुअत्ता इमाम मालिक हदीस दी किताब है, उहदे च हदीस है हबीब करीम सल्लल्लाहु अलैहि वसल्लम फरमाया बोइस्तो ले उत्तम में महुस्नल अखलाक, मैंने अल्लाह ताला गलिया इस वास्ते है कि मैं अखलाक नूं उसदियां बुलंदियां ते अपनावां। लो जी मैं भेजे इस वास्ते गया था, फरमाया पता चल गया जो मैं गल की है जोर दान का मिशन के मकसद ये है इले पढ़ाना नंबर दो अखलाक सिखा। अच्छा अखलाक जरा तसव्वुफ है ना औलियाई पीरी मुरीदी ये है ही अखलाक। अखलाक नु आदे ने आदाब, अखलाक नु आदे ने तसव्वुफ, अखलाक नु आदे ने रूहानियत। ये इक्को शायद कई नाम जिद अखलाक नहीं हो सूफी कोई नहीं, जिद अदब नहीं हो वली कोई नहीं। दाता साहब देखे अपनी किताब कशफुल माजूब अत्तसव्वुफ कुल्लहु आदाब, तसव्वुफ है ही अदब का नाम। लेकुल हाल अदब वलेकुल मकाम अदब, हर हाल दे विच अदब है हर मकाम दे उत्ते अदब है। फमन अरफा अदाब अल औकात, जिहड़ा बंदा हर वक्त दे अदब नूं पछाण गया फकत बलग मबलग अर्तिजाल, ओह जणे विच शामिल हो गया। सुभान अल्लाह, जणे विच शामिल, जणे दा मतलब है कामिल। सुभान अल्लाह, जिहनूं पता है मेरी माँ है, जिहनूं पता है मेरी धी, जिहनूं पता है मेरा प्यो है, जिहनूं पता है मेरा भरा है, ऐ मेरा पुत्तर है, जिहनूं पता है मेरा उस्ताद है, ऐ मेरा शागिर्द, ऐ मेरा उस्ताद भाई है, ऐ मेरा मुर्शिद है, ऐ मेरा पीर भाई है। हर एक नाल अलग अलग तरीके नाल डील करना, उन्हें उसके मकाम और मर्तबे के विच रख के उसका डील करना। हदीसां चाहुंदा है अंजल नास मनाजिल, लोगों नूं इंज पेश आओ जिवें उन्हां दा मकाम ते मर्तबा होवे, उन्हें पेश आओ। सुभान अल्लाह, सुभान अल्लाह, वड्डे अगे उड़ खलोना निक्के अगे नहीं उड़ना, फर्क है ना। नबी पाक ने साफ साफ फरमाया मल्लम युवक्किर कबीरना मल्लम यरहम सगीरना फलैसा मिन्ना, जिस वड्डे दा एहतराम नहीं कीता निक्के उत्ते रहमत नहीं कीती साडे विचों कोई नहीं, इह साडे विचों कोई नहीं, ते इह मतलब है उह बीड़ा दे ना भी हजूर दे विचों फलां सहाबी या फलां अहले बैत अता हजूर उहदे विचों तो उहनां दे विचों उह सारी गल तो समझ आ जाए, विचों होण दा की मतलब है। जाहिलाना तशरीहात नहीं करनियां चाहीदियां। फरमाया ਜਿਹੜਾ ਵੱਡੇ ਦਾ ਇਤਰਾਮ ਨਾ ਕਰੇ ਤੇ ਨਿੱਕੇ ਤੇ ਰਹਿਮਤ ਨਾ ਕਰੇ ਉਹ ਸਾਡੇ ਵਿੱਚੋਂ ਨਹੀਂ, ਕੋਈ ਜਿਹੜਾ ਕਰੇ ਉਹ ਸਾਡੇ ਵਿੱਚੋਂ ਹੈ। ਸੁਭਾਨ ਅੱਲਾਹ, ਸੁਭਾਨ ਅੱਲਾਹ, ਕਿਸੇ ਹਜ਼ੂਰ ਦੇ ਵਿੱਚੋਂ ਹੁੰਦਾ ਇਹ ਮਤਲਬ ਹੁੰਦਾ, ਮਤਲਬ ਉਹਨਾਂ ਦੀ ਤਾਲੀਮਾਤ ਦੇ ਉੱਤੇ ਹੈ। ਬੇਸ਼ੱਕ ਅੱਖੇ ਲੱਗਦਾ ਇਸੇ ਤਰ੍ਹਾਂ ਨਬੀ ਅਕਰੀਮ ਰਊਫ ਰਹੀਮ ਸੱਲੱਲਾਹੁ ਅਲੈਹਿ ਵਸੱਲਮ ਫਰਮਾਇਆ ਇਨਨਾ ਮਿਨ ਅਹਸਨਕੁਮ अहसनकुम अखलाका, बुखारी चलीस तुहाडे विचों सब तो अच्छा वह है जिहदे अखलाक अच्छे, सब तो अच्छा बंदा वह है जिहदा अखलाक अच्छा। अगे एक होर हदीस सुनो अखलाक किहदा अच्छा, सन कि पता इहदा अखलाक ने हाथ बन के खलोरां दा दस्सिया कि अखलाकी है, ये तरीका नहीं। टेस्ट केवे, चैक केवे, स्टैंडर्ड केवे, ਤਰਾਜ਼ੂ ਕਿਵੇਂ ਤੋਲਣਾ ਕੀ ਕਰਨਾ, ਅਖਲਾਕ ਕਿਹਦਾ ਚੰਗਾ। ਫਰਮਾਇਆ ਅਖਲਾਕ ਉਹਦਾ ਚੰਗਾ ਜਿਹਦਾ ਅਖਲਾਕ ਉਹਦੇ ਘਰ ਵਾਲਿਆਂ ਨਾਲ ਚੰਗਾ। ਹੁਣ ਸਮਝ ਉਹ ਸੀ ਮਾਊ ਬਹਿਣੋ ਨਾਲ ਚੰਗਾ, ਬੀਵੀ ਬੇਟੀ ਨਾਲ ਚੰਗਾ, ਬਾ ਅਖਲਾਕ ਹੈ, ਘਰ ਖਰਚਾ ਸੋਹਣਾ ਦਿੰਦਾ, ਮਿੱਠੇ ਮੂੰਹ ਬੋਲਦਾ, ਅੱਛੀ ਤਰਬੀਅਤ ਕਰਦਾ, ਇਹ ਅਖਲਾਕ ਵਾਲਾ ਬੰਦਾ। ਯਾਰਾਂ ਵਿੱਚ ਬਹਿ ਕੇ ਗੱਪਾਂ ਲਾਉਣੀਆਂ, ਬੋਤਲਾਂ ਪਿਵਾਉਣੀਆਂ, ਚੌਂਕ ਪਿਵਾਉਣੀਆਂ, ਪਕੌੜੇ ਸਮੋਸੇ ਖਵਾਉਣੇ ਸੌਖੇ ਹੁੰਦੇ ਨੇ ਚੰਗਾ ਸਦਾਉਣ ਵਾਸਤੇ, ਤੇ ਪਤਾ ਉਸ ਵੇਲੇ ਲੱਗਦਾ ਜਦ ਗੜ ਮੰਨ ਬੜੇ। ਬਜ਼ਰਾਨੇ ਵੇਖਦੇ ਸਾਰ ਵੇਹਣ ਲੱਗ ਪਾਉਂਦਾ ਜਾਂ ਉਹਦੇ ਨਾਲ ਵੀ ਨਿਆਰ ਸ਼ਫਕਤ ਨਾਲ ਪੇਸ਼ ਆਉਂਦਾ। ਨਬੀ ਪਾਕ ਨੇ ਸਲਾਤ ਸਲਾਮ ਫਰਮਾਇਆ ਜੋ ਲੁਕਮਾ ਤੇ ਗਿਰਾ ਨਿਵਾਲਾ ਬਣ ਕੇ ਆਪਣੀ ਜਨਾਨੀ ਦੇ ਮੂੰਹ ਚ ਰੱਖਦੇ ਹੋ ਤੇਰਾ ਸਦਕਾ। ਬੂਹੇ ਤੇ ਆਏ ਮੰਗਤੇ ਨੂੰ ਆਖੇ ਜੀ ਅਸੀਂ ਕਦੇ ਨੀ ਖਾਲੀ ਟੋਰਿਆ, 10 ਰੁਪਈਏ 5 ਰੁਪਈਏ ਜ਼ਰੂਰ ਦਿੰਦੇ ਹਾਂ, ਤੇ ਘਰ ਜਨਾਨੀ ਦਵਾਈ ਖੁਣਾ ਵੇਖਦੀ ਹੁੰਦੀ ਹੈ ਤੇ ਜਨਾਨੀ ਦਵਾ ਲੈ ਕੇ ਨਹੀਂ ਦਿੰਦਾ,
ਆਏ ਤੇ ਬੂਹੇ ਤੋਂ ਖਾਲੀ ਨਹੀਂ ਟੁਰਦਾ ਇਹ ਬਦ ਅਖਲਾਕ ਹੈ ਨਬੀ ਪਾਕ ਨੇ ਸਲਾਮ ਸਲਾਮ ਨੇ ਮਿਆਰ ਬਤਾਇਆ ਦੱਸਿਆ ਉਸ ਦੇ ਮੁਤਾਬਕ ਇਸ ਦਾ ਅਖਲਾਕ ਠੀਕ ਨਹੀਂ ਕਿਉਂ ਸਭ ਤੋਂ ਵੱਡਾ ਅਖਲਾਕ ਉਸ ਦਾ ਜਿਹਦਾ ਅਖਲਾਕ ਆਪਣੀ ਤਬਰੀ ਨਾਲ ਚੰਗਾ ਭੈਣਾਂ ਬਿਰਾਵਾਂ ਨਾਲ ਬਹੁ ਕਿਉਂ ਨਾਲ ਚੰਗਾ ਹੋਏ ਇੱਕ ਗੱਲ ਹੋਰ ਚੱਕਰ ਅਗਲੀ ਗੱਲ ਸੱਟ ਮਾਰਾਂ ਸੋਨਾ ਮੇਰੀ ਗੱਲ ਸੁਣ ਇਹ ਤੁਸੀਂ ਆ ਦਿਨ ਇਹ ਮੇਰਾ ਬਿਰਾਹ ਹੈ ਬਣਿਆ ਹੋਇਆ ਬਿਰਾਹ ਪੱਗ ਵਟਾਈ ਹੋਈ ਹੈ ਇਹਦੀ ਸ਼ਰੀ ਹੈਸੀਅਤ ਕੋਈ ਸੱਕੇ ਬਿਰਾਹ ਘਰ ਦੋ ਤਰੇ ਚਾਰ ਬੈਠੇ ਹੁੰਦੇ ਨੇ ਨਾ ਸਿੱਧੇ ਮੂੰਹ ਬੋਲਦਾ ਨਹੀਂ ਤੇ ਪੱਗ ਵਟਾਏ ਬਿਰਾਹ ਨਾਲ ਵਰਤਣ ਵਾਸਤੇ ਘਰ ਆਇਆ ਇਹਦਾ ਮਤਲਬ ਅੰਦਰ ਕੂੜ ਹੈ ਪਤਾ ਤੇ ਕਹਿੰਦੀ ਅੱਜ ਕੱਲ੍ਹ ਆਪਣੇ ਨਾਲੋਂ ਪਰਾਏ ਚੰਗੇ ਹੁੰਦੇ ਨੇ ਖੁਦਾ ਦੀ ਕਸਮ ਝੂਠ ਹੈ ਪਰਾਏ ਨਾਲੋਂ ਆਪਣਾ ਚੰਗਾ ਨੇ ਆਪਣਾ ਮਾਰ ਕੇ ਤੇ ਤੇਰੀ ਲਾਸ਼ ਨੂੰ ਛਾਵੇਂ ਜ਼ਰੂਰ ਰੱਖੀ ਤੇ ਪਰਾਇਆ ਇਸਨੇ ਟੱਕਣਾ ਨਾ ਬਸ ਪੁਲਿਸ ਪੈ ਗਈ ਫਸ ਗਈ ਉਸਦੇ ਤੈਨੂੰ ਉਹਨੇ ਆਪ ਮਗਰੋਂ ਗੋਲੀ ਮਾਰ ਛੱਡੀ ਬਈ ਸਾਨੂੰ ਫਸਾ ਨਾ ਛੋੜੇ ਇਹ ਹੁੰਦਾ ਕਿ ਨਹੀਂ ਹੁੰਦਾ ਪਰ ਦਿਨੋਂ ਰਾਤ ਦੇਖ ਪਾ ਰਹੇ ਤੇ ਇਹ ਯਾਰਾਂ ਯਾਰ ਬਣ ਜਾਂਦੇ ਨੇ ਅੱਲਾਹ ਤਾਲਾ ਇਹਨਾਂ ਯਾਰਾਂ ਤੋਂ ਪਨਾਹ ਅਤਾ ਫਰਮਾਏ ਯਾਰ ਉਹੀ ਆ ਜਿਹੜੇ ਨਬੀ ਦੇ ਯਾਰ ਆ ਬਹਿਣਾ ਵੀ ਬਣਾਈ ਹੁੰਦੀਆਂ ਨੇ ਇਹ ਮੇਰੀ ਮੂੰਹ ਬੋਲੀ ਭੈਣ ਸੱਚੀ ਭੈਣ ਸਿਰ ਤੇ ਦੁਪੱਟਾ ਰਖਵਾਉਣ ਵਾਸਤੇ ਤੇ ਪਿਆਰ ਦਾ ਹੱਥ ਰਖਵਾਉਣ ਵਾਸਤੇ ਵੀ ਤਰਸਦੀ ਏ ਤੇ ਬਣਾਈ ਹੋਈ ਭੈਣ ਨੂੰ ਘਰ ਆਇਆ ਚਸਕੇ ਲੈਂਦੇ ਹੋ ਕੋਈ ਬਣਾਈ ਹੋਈ ਭੈਣ ਨਹੀਂ ਹੁੰਦੀ ਉਹੀ ਤੇ ਸਾਰੀਆਂ ਮੁਸਲਮਾਨ ਬਹਿਣਾ ਸਾਡੀ ਹੈ ਗੱਲ ਕਿ ਨਹੀਂ ਬਈ ਬੀਬੀ ਤੋਂ ਇਲਾਵਾ ਸਾਰੀਆਂ ਮਾਵਾਂ ਬਹਿਣਾ ਨਹੀਂ ਹੋਣੀ ਚਾਹੀਦੀ ਇਮਾਨ ਹੋਵੇ ਤੇ ਹੈ ਗੱਲ ਕਿ ਨਹੀਂ ਇਹ ਬਣਾਈ ਹੋਈ ਭੈਣ ਜਿਹੜੀ ਹੁੰਦੀ ਆ ਸੱਕੀ ਭੈਣ ਨਾਲ ਇਤਨਾ ਨਾ ਵਰਤਣਾ ਤੇ ਬਣਾਈ ਹੋਈ ਭੈਣ ਨਾਲ ਚੋਖਾ ਵਰਤਣਾ ਤੇ ਉਹਦੇ ਬੂਹੇ ਤੇ ਬੈਠਾ ਰਹਿਣਾ ਜਾਂ ਭੈਣੋ ਤੇ ਆਇਆ ਰਹਿਣਾ ਹਰ ਵੇਲੇ ਇਹ ਸਭ ਝੂਠ ਹੈ ਸ਼ਰੀਰ ਦੀ ਖਿਲਾਫ ਵਰਜ਼ੀ ਹੈ ਨਬੀ ਪਾਕ ਸਾਹਿਬ ਸਲਮ ਦੇ ਦਸੇ ਤਰੀਕੇ ਦੀ ਮੁਖਾਲਫਤ ਹੈ ਔਰ ਅਖਲਾਕ ਉਹਦਾ ਹੀ ਅੱਛਾ ਜਿਹਦਾ ਅਖਲਾਕ ਆਪਣੇ ਘਰ ਵਾਲਿਆਂ ਨਾਲ ਪਹਿਲੋ ਚੰਗਾ ਮੈਂ ਤੁਹਾਨੂੰ ਗੱਲ ਸੁਣਾਊਂ ਜਿਹੜੀ ਮੇਰਾ ਨਿੱਕਾ ਭਰਾ ਸੈਦ ਰਸੂਲ ਉਹਦਾ ਨਾਂ ਹੈ ਡੇਢ ਸਾਲ ਦਾ ਰਹਿ ਗਿਆ ਮੇਰੇ ਵਾਲਦ ਸਾਹਿਬ ਫੌਤ ਹੋ ਗਏ ਮੈਂ ਨਾਂ ਵੀ ਪੜ੍ਹਦਾ ਮੈਂ ਆਪਣੇ ਨਿੱਕੇ ਭਰਾ ਵਾਸਤੇ ਕੁਝ ਮੱਤੀ ਲਿਖੀਆਂ ਉਹ ਤੁਹਾਨੂੰ ਵੀ ਸੁਣਾਊ ਸੁਭਾਨ ਅੱਲਾਹ ਲੈ ਸੁਣ ਜ਼ਰਾ ਕੰਨ ਧਰ ਕੇ ਇਹ ਗੱਲਾਂ ਜੇ ਤੁਧ ਫੋਲੀਆਂ ਇਹ ਮੱਤੀ ਮੋਤੀ ਕੀਮਤੀ ਮਤ ਸਮਝੇ ਪੱਥਰ ਗੋਲੀਆਂ ਤੇਰੇ ਅੰਦਰ ਨਫਸ ਸ਼ਰਾਰਤੀ ਇਹ ਦਿਮਾਗ ਸਿਰੇ ਵਿੱਚ ਮੋਲੀਆਂ ਇਹਦੀ ਗੱਲ ਨਾ ਮੰਨੀ ਇੱਕ ਵੀ ਤੋੜੇ ਸੌ ਕਰੀ ਮਗਰੋਲੀਆਂ ਦਿਲ ਦੁਨੀਆਂ ਨਾਲ ਨਾ ਲਾਵੀਏ ਇੱਥੇ ਫਸ ਗਈਆਂ ਕਈ ਬੋਲੀਆਂ ਬੰਦਰ ਗਜ ਸੀ ਮੌਤ ਦਾ ਤੇਰੇ ਲੱਗਦੇ ਪੈਸਨ ਰੌਲੀਆਂ ਇਹ ਜੋਕ ਫਨਾ ਹੋ ਜਾਵਣੀ ਕਿ ਦਿਸੀਆਂ ਤਾਂ ਕਿ ਬੋਲੀਆਂ ਕਦੀ ਸ਼ੂਮ ਜੰਨਤ ਨਾ ਜਾਪਸੀ ਹਰ ਸਖੀ ਹਬੀਬ ਖੁਦਾ ਦਾ ਜਿਹੜਾ ਭਰ ਭਰ ਵੰਡੇ ਝੋਲੀਆਂ ਕਦੀ ਸ਼ੂਮ ਜੰਨਤ ਨਾ ਜਾਪਸੀ ਨਬੀ ਪਾਕ ਹਦੀਸਾਂ ਬੋਲੀਆਂ ਤੇਰੀ ਜੰਨਤ ਮਾਪਿਆਂ ਕੋਲ ਹੈ ਇਹਨਾਂ ਕਦਮਾਂ ਤੋਂ ਮੈਂ ਖੋਲੀ ਸ਼ਰਮ ਕਰਨੀ ਚਾਹੀਦੀ ਪਿੜ ਆ ਲੰਗੋਟਾ ਬੰਨ ਪਿੜ ਆ ਲੰਗੋਟਾ ਬੰਨ ਕੇ ਘਰ ਬਹਿ ਕੇ ਛਿੰਦਾ ਡੋਲੀਆਂ ਇਹ ਪਿੜ ਫਕਰ ਦਾ ਓਪਰਾ ਇਸ ਨਾਲ ਤਰਕੜੀ ਤੋਲੀਆਂ ਸੁਭਾਨ ਅੱਲਾਹ ਤੇਰੇ ਕੰਮ ਹਮੇਸ਼ਾ ਆਪ ਸਨ ਇਹ ਗੱਲਾਂ ਜੇ ਤੂੰ ਗੌਲੀਆਂ ਮਨ ਸੈਦ ਰਸੂਲਾ ਐਬ ਤੂੰ ਸੈਦ ਰਸੂਲ ਮੇਰੇ ਪ੍ਰਭੂ ਦਾ ਨਾਂ ਹੈ ਮਨ ਸੈਦ ਰਸੂਲਾ ਐਬ ਤੂੰ ਰੱਬ ਕੋਲੋ ਕਈਆਂ ਭੋਲੀਆਂ ਤੇਰੇ ਕੰਮ ਹਮੇਸ਼ਾ ਆਪ ਸਨ ਇਹ ਗੱਲਾਂ ਜੇ ਤੂੰ ਗੌਲੀਆਂ ਇਹ ਦੇਸ਼ ਯਮਨ ਦੀਆਂ ਗੀਟੀਆਂ ਮੈਂ ਤੇਰੀ ਖਾਤਰ ਰੋਲੀਆਂ ਇਹ ਮੈਂ ਤੁਹਾਨੂੰ ਦੂਜੀ ਗੱਲ ਸੁਣਾਈ ਹੈ ਅਖਲਾਕ ਦੀ ਨਬੀ ਪਾਕ ਨੇ ਸਾਹਿਬ ਤੋਂ ਸਲਾਮ ਸਨ ਅਖਲਾਕ ਸਿਖਾਉਣ ਆਇਆ ਇਹ ਦੂਸਰਾ ਮਿਸ਼ਨ ਹੈ ਹਜ਼ੂਰ ਦਾ ਤੀਸਰਾ ਮਿਸ਼ਨ ਹੈ ਦੁਨੀਆਂ ਦੇ ਉੱਤੇ ਇਸਲਾਮ ਨੂੰ ਗਾਲਿਬ ਕਰਨਾ ਪੂਰੀ ਦੁਨੀਆਂ ਦੇ ਉੱਤੇ ਇਸਲਾਮ ਨੂੰ ਗਾਲਿਬ ਕਰਨਾ ਅੱਲਾਹ ਤਾਲਾ ਕੁਰਾਨ ਵਿੱਚ ਫਰਮਾਇਆ ਜਿਹੜੀ ਮੈਂ ਆਇਤ ਖੁਤਬੇ ਵਿੱਚ ਪੜ੍ਹੀ ਹੁਵੱਲਜ਼ੀ ਅਰਸਲਾ ਰਸੂਲਹੁ ਬਿਲ ਹੁਦਾ ਵਦੀਨਿਲ ਹੱਕ ਅੱਲਾਹ ਉਹ ਹੈ ਜਿਸਨੇ ਆਪਣੇ ਮਹਬੂਬ ਨੂੰ ਹਿਦਾਇਤ ਦੇ ਕੇ ਅਤੇ ਹੱਕ ਦਾ ਦੀਨ ਦੇ ਕੇ ਗਲਿਆ ਲਯੁਜ਼ਹਿਰਹੁ ਅਲਦੀਨ ਕੁੱਲਿਹ ਤਾਂ ਕਿ ਮੇਰਾ ਮਹਬੂਬ ਸਾਰੀ ਦੁਨੀਆਂ ਦੇ ਉੱਤੇ ਦੀਨ ਇਸਲਾਮ ਨੂੰ ਗਾਲਿਬ ਕਰੇ
ਲੋ ਜੀ ਕੁਰਾਨ ਦੀ ਸਾਫ ਆਇਤ ਆ ਗਈ ਹੁਣ ਤਿੰਨੇ ਗੱਲਾਂ ਸਾਬਤ ਹੋ ਗਈਆਂ ਕੁਰਾਨ ਤੇ ਹਦੀਸ ਤੋਂ ਸਾਬਤ ਹੋ ਗਈਆਂ ਕਿ ਨਬੀ ਕਰੀਮ ਸੱਲ ਅਲੈਹਿ ਵਸਲਮ ਇਲਮ ਸਿਖਾਉਣ ਆਏ ਅਖਲਾਕ ਸਿਖਾਉਣ ਆਏ ਗਲਬ ਇਸਲਾਮ ਵਾਸਤੇ ਆਏ ਦੀਨ ਨੂੰ ਗਲਬ ਕਰਕੇ ਜ਼ੋਰ ਵਿਖਾਇਆ ਹੁਣ ਕੋਈ ਹੋਰ ਮਜ਼ਹਬ ਵਾਲਾ ਬੰਦਾ ਆ ਕੇ ਕਹਿ ਸਕਦਾ ਨਾ ਵੀ ਸਾਡਾ ਮਜ਼ਹਬ ਕਿਉਂ ਨਾ ਗਾਲਿਬ ਹੋਵੇ ਤੁਹਾਡਾ ਕਿਉਂ ਹੋਵੇ ਮਾਸ਼ਾਅੱਲਾ ਜੀ ਵੈਲਕਮ ਇਹ ਕਹੋ ਤੇ ਇਹ ਮੈਦਾਨ ਹੁਣ ਵੇਖ ਲੈਂਦੇ ਹਾਂ ਕਿਹੜਾ ਸੱਚਾ ਤੇ ਕਿਹੜਾ ਕੂੜਾ ਸੀਨ ਸਨ ਐਂਡ ਸੀਨ ਲਾਈਟ ਹੂ ਇਜ਼ ਰਾਂਗ ਐਂਡ ਹੂ ਇਜ਼ ਰਾਈਟ ਕੀ ਬਾਤ ਦੁੱਪੇ ਆ ਜਹਾਜ਼ ਬੱਤੀ ਬਾਲ ਲੈ ਹੁਣੇ ਤੱਕ ਲੈਂਦੇ ਹਾਂ ਕਿਹੜਾ ਸੱਚਾ ਤੇ ਕਿਹੜਾ ਕੂੜਾ ਉਹ ਕਿਵੇਂ ਬੱਚਾ ਪੈਦਾ ਹੋਵੇ ਪੈਦਾ ਹੁੰਦਿਆਂ ਮਰ ਗਿਆ ਉਹਦਾ ਜਨਾਜ਼ਾ ਹੋ ਸੀ ਕਿ ਨਾ ਹੋ ਸੀ ਇਸਲਾਮ ਬੋਲਦਾ ਇਨਸਤਾਲਾ ਸੁਲੀਆ ਅਲੈ ਜੇ ਚੀਕ ਮਾਰੀਏ ਉਹਦਾ ਜਨਾਜ਼ਾ ਹੋ ਸੀ ਚੀਕ ਨਹੀਂ ਮਾਰੀ ਜਨਾਜ਼ਾ ਨਹੀਂ ਚੀਕ ਮਾਰੀਏ ਇਹਦਾ ਮਤਲਬ ਜਿਉਂਦਾ ਜੰਮਿਆ ਚੀਕ ਨਹੀਂ ਮਾਰੀ ਇਹਦਾ ਮਤਲਬ ਮੋਇਆ ਹੋਇਆ ਜੰਮਿਆ ਇਸਲਾਮ ਇੱਥੋਂ ਮੁੱਢ ਬੰਦਾ ਹੈ ਤਾੜੀ ਮਾਰਦਾ ਦੂਜਾ ਕੋਈ ਮਜ਼ਹਬ ਦੱਸੇ ਗੱਲ ਕਿਸੇ ਹੋਰ ਦੱਸੀ ਬਾਅਦ ਬੱਚੇ ਨੂੰ ਜੰਮਦਿਆਂ ਸਾਲ ਪਹਿਲਾਂ ਪੇ ਕਰਨਾ ਗੁੱਟੀ ਦੇਣੀ ਬੁਖਾਰੀ ਸ਼ਰੀਫ ਚੱਲੀ ਸੀ ਅਬਦੁੱਲਾ ਬਿਨ ਉਮਰ ਜ਼ੁਬੈਰ ਬਿਨ ਅਬੂ ਪੈਦਾ ਹੋਏ ਆਪ ਦੀ ਵਾਲਦਾ ਅਸਮਾ ਬਿਨ ਅਬੂ ਬਕਰ ਸਿੱਦੀਕ ਅਬਦੁੱਲਾ ਬਿਨ ਜ਼ੁਬੈਰ ਅਬੂ ਬਕਰ ਸਿੱਦੀਕ ਦੇ ਦੋਤਰੇ ਪੈਦਾ ਹੋਏ ਉਹਨਾਂ ਦੀ ਵਾਲਦਾ ਲਿਆ ਕੇ ਹਜ਼ੂਰ ਦੀ ਗੋਦ ਵਿੱਚ ਰੱਖਿਆ ਯਾਸ ਨੇ ਗੁੱਟੀ ਪਾਇਆ ਹਜ਼ੂਰ ਨੇ ਖਜੂਰ ਲੈ ਕੇ ਚਿਤ ਚਿਤ ਕੇ ਮਿਧ ਮਿਧ ਕੇ ਉਹਦਾ ਮਾਖਿਓ ਬਣਾ ਛੱਡਿਆ ਉਸ ਨੂੰ ਗੋਟ ਕੇ ਮੁਬਾਰਕ ਮੂੰਹ ਦੇ ਲੋ ਆਪ ਦੇ ਨਾਲ ਉਸ ਹਜ਼ੂਰ ਨੇ ਉਹਦੇ ਹੋਠਾਂ 'ਚ ਰੱਖਿਆ ਗੁੱਟੀ ਪਾਈ ਫਿਰ ਬੱਚੇ ਦੇ ਕੰਨ 'ਚ ਅਜ਼ਾਨ ਦੇਣੀ ਹੋਵੇ ਇਮਾਮੇ ਹਸਨ ਰੱਦੀ ਅੱਲਾਹ ਤਾਲਾ ਨੂੰ ਪੈਦਾ ਹਜ਼ੂਰ ਨੇ ਕੰਨ ਵਿੱਚ ਅਜ਼ਾਨ ਪੜ੍ਹੀ ਆਪ ਪੜ੍ਹੀ ਅਬੂ ਬਕਰ ਸਦੀਕ ਦਾ ਦੋਤਰਾ ਤੇ ਹਜ਼ੂਰ ਗੁੱਟੀ ਪੈ ਪੈਂਦੇ ਨਬੀ ਪਾਕ ਦਾ ਆਪਣਾ ਦੋਤਰਾ ਨਬੀ ਪਾਕ ਆਪ ਕੰਨ 'ਚ ਅਜ਼ਾਨ ਪੈ ਪੜ੍ਹਦੇ ਪਤਾ ਚੱਲ ਗਿਆ ਅਸੀਂ ਸਾਰਿਆਂ ਨੂੰ ਸਾਹਬਾ ਪਾਕ ਦਿਆ ਔਲਾਦਾਂ ਵੀ ਬੰਦਿਆ ਨਬੀ ਪਾਕ ਦੇ ਔਲਾਦ ਪਾਕ ਨੂੰ ਮੰਨਦਿਆਂ ਇਸੇ ਦਾ ਨਾਮ ਇਸਲਾਮ ਹੈ ਇਹ ਸੱਚਾ ਦੀਨ ਹੈ ਅੱਛਾ ਜੀ ਫਿਰ ਸੱਤਵੇਂ ਦਿਹਾੜੇ ਜਾਣ ਲਓ ਹਦੀਸ ਸਾਫ਼ ਹੈ ਅਕੀਕਾ ਕਰਨਾ ਬੱਚੀ ਹੋਵੇ ਤਾਂ ਇੱਕ ਬੱਕਰਾ ਬੱਚਾ ਹੋਵੇ ਤਾਂ ਦੋ ਬੱਕਰੇ ਹਦੀਸਾਂ ਚਾਹੁੰਦਾ ਅਜੇ ਤਾਂ ਸੱਤਵਾਂ ਦਿਹਾੜਾ ਅਤੇ ਹਦੀਸਾਂ 'ਤੇ ਡਿੱਗ ਲੱਗੇ ਪਏ ਫਿਰ ਬੱਚੇ ਨੂੰ ਦੁੱਧ ਪਵਾਉਣਾ ਨਾਂ ਰੱਖਣਾ ਬੱਚੇ ਦਾ ਨਾਂ ਹਜ਼ੂਰ ਨੇ ਰੱਖੇ ਇਮਾਮ ਹਸਨ ਪੈਦਾ ਹਜ਼ੂਰ ਨੇ ਫਰਮਾਇਆ ਅਰੂਰੀ ਇਬਨੀ ਮਾਸਮ ਮੈਂ ਤੂੰ ਹੋ ਮੈਂ ਮੇਰੇ ਪੁੱਤਰ ਥਕਾਏ ਹੋਏ ਤਾਂ ਕੀ ਨਾਂ ਰੱਖਿਆ ਇਹਨੇ ਸਿਨਾ ਅਲੀ ਮੁਤਜ਼ਾ ਰੱਬੀ ਅੱਲਾਹ ਤਾਲਾ ਅਰਜ਼ ਕੀਤਾ ਜਾ ਸਕਦਾ ਸਮੇਂ ਤੂੰ ਹਰਬ ਹਜ਼ੂਰ ਮੈਂ ਇਹਦਾ ਨਾਂ ਹਰਬ ਰੱਖਿਆ ਫਰਮਾਇਆ ਲਾ ਬਲ ਹੋਆ ਹਸਨ ਫਰਮਾਇਆ ਨਹੀਂ ਇਹਦਾ ਨਾਂ ਹਸਨ ਹੋ ابن ابی شہبہ حدیث کی کتاب مستدرک حاکم حدیث کی کتاب انہیں حدیث موجود اجے تے پہلے سات دیہڑے نہیں ٹپے حضور دے دسا کتھے اپنا چھڈیا سا دنیا دے کوئی مذہب ہے تے لے آو اترا بولدا ہوے مذہب اترا بولدا ہوے اون پھا لگے تے اپنے بچن کوئی نہ کوئی بکرم دے ہو سن نا گل تے اے وے کہ کسے نبی نے شان اس دی گلاں دسیاں ہون کسے مذہبی پیشوا نے گلاں دسیاں ہون اے ساڈے نبی پاک دا خاصا ہے ਫਿਰ ਦੁੱਧ ਪਿਵਾਉਣਾ ਕਿਤਨਾ ਅਰਸਾ ਬਲ ਵਾਲਿਦਾਤ ਯੁਰਦੇ ਨਾ ਔਲਾਦ ਹੁਣ ਨਾ ਹੋਲੇ ਨੇ ਕਾਮਿਲ ਮਾਵਾਂ ਆਪਣੇ ਪੁੱਤਰਾਂ ਨੂੰ 2 ਸਾਲ ਦੁੱਧ ਪਿਵਾਇਆ ਕਰੋ ਇਹ ਕੁਰਾਨ ਦੀ ਆਇਤ 2 ਸਾਲ ਦੁੱਧ ਪਿਉਣਾ ਬੱਚਾ ਪੜ੍ਹਨ ਜੋਗਾ ਹੋ ਪਿਆ ਤੁਰਨ ਫਿਰਨ ਜੋਗਾ ਹੋ ਪਿਆ ਸਕੂਲ ਗਰਨਾ ਫਨ ਜ਼ਰੂਰ ਅਮਰ ਤਾ ਹਜ਼ੂਰ ਨਾ ਦੇਣਾ ਹਜ਼ੂਰ ਨੇ ਫਰਮਾਇਆ ਸੋਚ ਸਮਝ ਕੇ ਉਸਤਾਦ ਨਾ ਪਿਆ ਹੈ ਫਨ ਜ਼ਰੂਰ ਗੌਰ ਕਰੋ ਅਮਨ ਤਾ ਹਜ਼ੂਰ ਨਾ ਦੇਣਾ ਕੁਮ ਇਲਮ ਕਹਿੰਦੇ ਕੋਲੋਂ ਪੈ ਸਿੱਖਦੇ ਦੀਨ ਕਹਿਣੇ ਕੋਲੋਂ ਪੈ ਸਿੱਖਦੇ ਹੋ ਇਹ ਨਹੀਂ ਜਿਹੜਾ ਆਂਢ ਗੁਆਂਢ ਨੇੜੇ ਸਕੂਲ ਹੈ ਉੱਥੇ ਗੱਲ ਦਿਓ ਦੇਖਣਾ ਉਹਦਾ ਦੀਨ ਕੀ ਨੇੜੇ ਮਦਰਸਾ ਉੱਥੇ ਗੱਲ ਦਿਓ ਨੇੜੇ ਵਾਲੀ ਮਸੀਤ 'ਤੇ ਉੱਥੇ ਮਲ ਕੇ ਨਮਾਜ਼ ਸ਼ੁਰੂ ਕਰ ਦਿਓ ਨਹੀਂ ਵੇਖਣਾ ਕਿਵੇਂ ਅਗਲੇ ਦਾ ਅਕੀਦਾ ਕੀ ਹੈ ਮਜ਼ਹਬ ਕੀ ਹੈ ਅਮਲ ਕੈਸਾ ਹੈ ਕਿਰਦਾਰ ਕੈਸਾ ਹੈ ਤਾਲੀਮ ਕੈਸੀ ਹੈ ਸੋਚ ਸਮਝ ਕੇ ਆਪਣੇ ਵੱਡਿਆਂ ਕੋਲੋਂ ਮੁਰਸ਼ਦਾਂ ਕੋਲੋਂ ਉਸਤਾਦਾਂ ਕੋਲੋਂ ਸਲਾਹ ਲੈ ਕੇ ਪੁੱਤਰ ਦਾਖਲ ਕਰਾਓ ਦੱਸੋ ਕਹੋ ਜੇ ਨਾ ਆਖਿਆ ਵੀ ਇਸਲਾਮ ਕਿਉਂ ਗਾਲਿਬ ਆਵੇ ਅਸੀਂ ਕਿਉਂ ਨਾ ਗਾਲਿਬ ਆਵੀਏ ਤੁਸੀਂ ਆ ਜਾਓ ਤੁਸੀਂ ਹੋ ਲਓ ਜੇ ਇਤਰੇ ਜੋਗੇ ਹੈ ਉੱਥੇ ਜੇ ਗੱਲਾਂ ਤੁਹਾਡੇ ਕੋਲ ਕੋਈ ਨਹੀਂ ਤਾਂ ਪਿੱਛੇ ਰੱਖ
ਪਰ ਇਸਲਾਮ ਨੂੰ ਮੰਨ, ਇੱਥੇ ਗੋਡਾ ਗੋਡੇ ਵੀ ਟੇਕ ਤੇ ਮੱਥਾ ਵੀ ਟੇਕ। ਫਿਰ ਵਡੇਰਾ ਹੋ ਗਿਆ ਬੱਚਾ, ਸ਼ਾਦੀ ਦੇ ਕਾਬਿਲ ਹੋ ਗਿਆ। ਹਜ਼ੂਰ ਸੱਲਾਮ ਨੇ ਫਰਮਾਇਆ, ਦੁਨੀਆਂ ਰਿਸ਼ਤਾ ਕਰਨ ਲੱਗਿਆ, ਸ਼ਕਲ ਵੇਦੀ ਏ, ਖਾਨਦਾਨ ਵੇਦੀ ਏ, ਰਿਜ਼ਕ ਦੌਲਤ ਵੇਦੀ ਏ, ਮੈਂ ਆਪਣੀ ਉਮਤ ਨੂੰ ਹੁਕਮ ਦੇਣਾ, ਮੇਰੇ ਉਮਤੀਓ ਤੁਸੀਂ ਦੀਨ ਵੇਖਿਆ ਕਰੋ। ਆ ਜਾ ਬੋਲ ਇੱਥੇ, ਆਪਣਾ ਮਜ਼ਹਬ ਲੈ ਆ, ਇਹ ਗੱਲਾਂ ਵਿਖਾ, ਤੇਰੇ ਮਜ਼ਹਬ ਵਿੱਚ ਕਿੱਥੇ ਲਿਖੀਆਂ ਇਸਲਾਮ ਤੋਂ ਸਿਵਾ? ਤੇ ਜੇ ਕੋਈ ਨਹੀਂ ਤਾਂ ਬਸ ਉੜ ਖਲੋ ਇਸਲਾਮ ਅੱਗੇ, ਝੁਕ ਖਲੋ ਮਨ। ਰਿਸ਼ਤਾ ਕਰਨਾ ਹੋਵੇ ਤੇ ਅੱਜ ਕੱਲ੍ਹ ਦੇ ਛੋਰ ਕੁੜੀਆਂ ਆਪੇ ਆਪਣੀ ਕੋਈ ਸਲਾਹ ਬਣਾ ਲੈਂਦੇ, ਨਹੀਂ ਸ਼ਰੀਅਤ ਦੇ ਵਿੱਚ ਇਹ ਮਨਾ। ਮਾਂ ਤੇ ਪਿਓ ਤੋਂ ਵੱਖਰਾ, ਘਰ ਵਾਲਿਆਂ ਤੋਂ ਵੱਖਰਾ, ਵਾਰਸਾਂ ਤੋਂ ਵੱਖਰਾ, ਜਿਹੜਾ ਰਿਸ਼ਤਾ ਕਰਦਾ ਆਪ ਵੀ ਜ਼ਲੀਲ ਹੋ ਸੀ, ਆਪਣੇ ਖਾਨਦਾਨ ਦੀ ਵੀ ਬੇਇੱਜ਼ਤੀ ਕਰਿਆ ਸੀ, ਨੱਕ ਵਢਵਾਇਆ ਸੀ, ਆਖਰਤ ਵੀ ਖਰਾਬ ਕਰ ਸੀ। ਨਬੀ ਅਕਰੀਮ ਸੱਲੱਲਾਹੁ ਅਲੈਹਿ ਵਸੱਲਮ ਫਰਮਾਇਆ, ਅਜਿਹਾ ਮਾਰੂ ਜਾਤਿਨ ਨਕਾਤ ਨਫਸਾ ਬਗੈਰ ਇਸ ਦੇ ਬਲੀ ਜਿਹਾ ਫਨਿਕਾ ਹੋਆ ਬਾਤਲੁਨ, ਫਨਿਕਾ ਹੋਆ ਬਾਤਲੁਨ, ਫਨਿਕਾ ਹੋਆ ਬਾਤਲੁਨ। ਜਿਸ ਕੁੜੀ ਵੀ ਆਪਣੇ ਮਾਂ ਪਿਓ ਤੇ ਘਰ ਵਾਲਿਆਂ ਦੀ ਮਰਜ਼ੀ ਤੋਂ ਬਗੈਰ ਆਪ ਨਿਕਾਹ ਕੀਤਾ, ਉਹਦਾ ਨਿਕਾਹ ਕੋਈ ਨਹੀਂ, ਉਹਦਾ ਨਿਕਾਹ ਕੋਈ ਨਹੀਂ, ਉਹਦਾ ਨਿਕਾਹ ਕੋਈ ਨਹੀਂ, ਫਨਿਕਾ ਹੋਆ ਬਾਤਲੁਨ, ਉਹਦਾ ਨਿਕਾਹ ਬਾਤਲ ਹੈ, ਬਾਤਲ ਹੈ, ਬਾਤਲ। ਅਬੂ ਦਾਊਦ ਤਿਰਮਿਜ਼ੀ ਮੁਸਨਦ ਅਹਿਮਦ, ਇਹਨਾਂ ਕਿਤਾਬਾਂ ਚ ਹਦੀਸ ਮੌਜੂਦ ਹੈ। ਸੋਹਣਾ, ਇਹ ਗੱਲਾਂ ਇਸਲਾਮ ਤੋਂ ਸਿਵਾ ਕੋਈ ਨਹੀਂ ਦੱਸਦਾ। ਇੱਕ ਤੁਹਾਨੂੰ ਬਹਿਨੇ ਬਹਿਨੇ ਅੱਗੇ ਸੱਟਾਂ ਮਾਰ, ਇੱਕ ਹੋਰ ਸੱਟ ਮਾਰ, ਛੋਰਾ ਪਰ ਨਹੀਂ ਪਾਉਂਦੇ। ਇਹ ਸਾਰੀ ਜ਼ਿੰਦਗੀ ਜ਼ਲੀਲ ਹੁੰਦੇ ਨੇ, ਉਹ ਪਿੱਛੋਂ ਕੀ ਹੁੰਦਾ ਹੈ, ਉਹ ਪਰਾਈ ਤੇ ਹੁੰਦੀ, ਇੱਕਦਮ ਆਈ ਹੋਈ ਹੁੰਦੀ ਹੈ, ਉਹਨੂੰ ਹੋਰ ਕਈ ਮੈਸੇਜ ਆਉਂਦੇ ਨੇ ਤੇ ਸਾਰੀ ਜ਼ਿੰਦਗੀ ਉਹਦਾ ਮੋਬਾਈਲ ਹੀ ਚੈੱਕ ਕਰਦਾ ਰਹਿੰਦਾ ਤੇ ਉਹ ਇਦਾਂ ਕਰਦੀ ਰਹਿੰਦੀ। ਇਹਨੂੰ ਉਹਦੇ ਤੇ ਵਿਸਾਹ ਕੋਈ ਨਹੀਂ ਹੁੰਦਾ, ਉਹਨੂੰ ਇਹਦੇ ਤੇ ਵਿਸਾਹ ਕੋਈ ਨਹੀਂ। ਇਹ ਕੌਣ ਆਏ ਤੈਨੂੰ ਮਿਲਣ? ਮੇਰਾ ਕਜ਼ਨ ਹੈ। ਇਹ ਕਿਹੜਾ ਕਜ਼ਨ ਹੈ? ਅੱਜ ਅੱਗੇ ਤਾਂ ਕੋਈ ਨਾ ਸੁਣਿਆ, ਇਹ ਕੋਈ ਨਵਾਂ ਕਜ਼ਨ ਨਿਕਲੇ? ਇਹ ਕਜ਼ਨ ਦਾ ਲਫ਼ਜ਼ ਐਸਾ ਨਾ ਕਿ ਹੁੰਦਾ ਬਸ਼ੇਰ, ਮਲਵੇਰ, ਕੁਫੇਰ, ਪਿਤਰੇਰ, ਹੁਣ ਆ ਗਿਆ ਕਜ਼ਨ। ਇਹਦੇ ਵਿੱਚ ਸਾਰੀ ਖਿਚੜੀ ਵਿੱਚ ਹੈ, ਸੌਖਾ ਜਿਹਾ ਕੰਮ ਹੈ ਮੁੰਡੋ। ਆਪ ਪਰਨਿੰਦੜ ਮਰਜ਼ੀ ਕਰਨ ਵਾਲੇ ਛੋਰ ਵੀ ਪਿੱਟਦੇ ਨੇ ਸਾਰੀ ਜ਼ਿੰਦਗੀ ਤੇ ਕੁੜੀਆਂ ਵੀ ਰੋਂਦੀਆਂ ਨੇ ਸਾਰੀ ਜ਼ਿੰਦਗੀ ਆਪਣੇ ਜੰਮਣ ਵਾਲੇ ਨੂੰ। ਮੈਂ ਕਿਤੇ ਫਸ ਗਈਆਂ, ਚਿੱਟੀ ਚਮੜੀ ਵੇਖ ਕੇ ਵਿਕ ਗਿਆ ਨਾ ਘਰ, ਪਰ ਨਹੀਂ ਬੈਠਾ ਵੱਧ ਪਤਾ ਲੱਗਾ, ਉਹ ਇਹਦੀ ਤਾਂ ਮਾਂ ਵੀ ਆਈ, ਇਹ ਤਾਂ ਮੈਨੂੰ ਕੋਈ ਨਾ ਪਤਾ, ਇਹਦੀ ਬਹਿਣ ਵੀ ਆਈ ਮੇਰੀ ਨਨਾਣ, ਇਹਦਾ ਵੀ ਮੈਨੂੰ ਕੋਈ ਨਾ ਪਤਾ। ਉਸ ਵੇਲੇ ਧਿਆਨ ਹੀ ਨਹੀਂ ਆਇਆ ਇਸ ਪਾਸੇ ਵੀ ਨੰਦਰਾ ਤੁਹਾਨੂੰ ਮੱਥਾ ਲੱਗਣਾ ਹੈ। ਵੱਧ ਜੋਂਦੀਆਂ ਵੱਧ ਕੇ ਕੀਤਾ, ਅੱਗੇ ਜ਼ੁਲਮ ਇੱਕ ਕੀਤਾ, ਹੁਣ ਖੁੱਲਾ ਲੈਣ ਤੁਰ ਪਈ ਇੱਕ ਨਵਾਂ ਕੰਮ। ਅੱਲਾਹ ਤਾਲਾ ਦੀਨ ਤੇ ਚੱਲਣ ਦੀ ਤੌਫੀਕ ਅਤਾ ਫਰਮਾਏ। ਅੱਜ ਮੰਨ ਲੈ, ਅੱਜ ਮੌਲਵੀ ਦੀ ਗੱਲ ਮੰਨ ਲੈ, ਖੁਦਾ ਦੀ ਕਸਮ ਮੈਂ ਫਾਇਦੇ ਚ ਰਹਿ ਸਕਦਾ। ਜਿਤਰੀਆਂ ਇਹ ਲਾਭ ਹੁੰਦੀਆਂ ਨਾ ਮੈਰਜਾਂ, ਬਿਲਕੁਲ ਨਾਕਾਮ ਹੁੰਦੀਆਂ ਨੇ। ਲੈਲਾ ਤੇ ਮਜਨੂੰ ਦੀ ਸ਼ਾਦੀ ਹੋ ਜਾਂਦੀ ਨਾ, ਹੁਣ ਅਸੀਂ ਸਹੁੰ ਚਾਹੀਏ ਤੇ ਤੁਸੀਂ ਮਰਨੇ, ਹੋਈ ਹੋਈ ਗੱਲ ਜੇ ਹੋਈ ਅਗਲੀ ਗੱਲ ਹੈ, ਨਹੀਂ ਤੇ ਮੈਨੂੰ ਪੱਕ ਪਤਾ ਦਾਵੇਂ ਦਿਹਾੜੇ ਤਲਾਕ ਹੋ ਜਾਣੀ ਹੈ। ਅੱਲਾ ਉਹਨਾਂ ਦੇ ਕੱਖ ਰੱਖ ਲਏ, ਉਹਨਾਂ ਦਾ ਭਰਮ ਰਹਿ ਗਿਆ। ਇਹਨਾਂ ਤੋਂ ਵੱਡੇ ਲੈਲਾ ਮਜਨੂੰ ਤੋਂ ਵੱਡੇ ਆਸ਼ਿਕ ਵੀ ਗੁਜ਼ਰੇ ਨੇ ਦੁਨੀਆਂ ਤੇ, ਇਹ ਗੱਲ ਪੱਕੀ ਨੇ। ਇਹਨਾਂ ਤੋਂ ਵੱਡੇ ਆਸ਼ਿਕ ਵੀ, ਇਹ ਤੇ ਸ਼ਾਇਕ ਕੋ ਨਹੀਂ, ਇਹਨਾਂ ਤੋਂ ਵੱਡੇ ਆਸ਼ਿਕ ਗੁਜ਼ਰੇ, ਉਹਨਾਂ ਦੀ ਕਹਾਣੀ ਮਸ਼ਹੂਰ ਕਿਉਂ ਨਹੀਂ ਹੋਈ? ਸੋਚੋ ਬੁੱਝ ਵਾਲਾ ਕਿਉਂ ਨਹੀਂ ਮਸ਼ਹੂਰ ਹੋਈ? ਉਹ ਪਰ ਨਹੀਂ ਗਏ, ਪਰ ਨਹੀਂ ਗਏ ਤੇ ਰਾਜ ਰਹੇ ਨਵੇਂ ਦੇ ਨਾਂ ਦਿਹਾੜੇ। ਇਸ ਵਾਸਤੇ ਉਹਨਾਂ ਦੀ ਕਹਾਣੀ ਮਸ਼ਹੂਰ ਨਹੀਂ ਹੋਈ, ਆਸ਼ਿਕ ਨੱਥੋਂ ਵੀ ਵੱਡੇ ਹੋਏ ਨੇ। ਸਾਡੇ ਬਜ਼ੁਰਗਾਂ ਕਈ ਸੂਫੀਆਂ ਬਜ਼ੁਰਗਾਂ ਨੇ ਲੈਲਾ ਮਜਨੂੰ ਦੇ ਕਿੱਸੇ ਬਿਆਨ ਕੀਤੇ ਹੋਏ ਨੇ, ਸੁੰਦਰ ਆਉਂਦੇ ਹੋਏ, ਉਹਨਾਂ ਬਲਾ ਕਿਉਂ ਕੀਤੇ? ਉਹਨਾਂ ਗੁਨਾਹ ਕੋਈ ਨਹੀਂ ਕੀਤਾ, ਬਜ਼ੁਰਗਾਂ ਠੀਕ ਕੀਤਾ। ਉਹਨਾਂ ਦਾ ਮਤਲਬ ਇਹ ਨਹੀਂ ਹੁੰਦਾ ਵੀ ਇਹ ਕੰਮ ਤੁਸੀਂ ਵੀ ਕਰੋ, ਉਹਨਾਂ ਦਾ ਮਤਲਬ ਇਹ ਹੁੰਦਾ ਜੀ ਇਹ ਮਜ਼ਾ ਸੀ ਇਸ਼ਕ ਵਿੱਚ, ਕਿੱਥੋਂ ਤਾਂ ਜੱਪੜ ਗਏ ਤੇ ਤੂੰ ਰੱਬ ਦੇ ਇਸ਼ਕ ਵਿੱਚ ਇਸ ਤੋਂ ਅੱਗੇ ਕਿਉਂ ਨਾ ਜਾਂਦਾ? ਉਹਨਾਂ ਦਾ ਹੀ ਮਤਲਬ ਹੁੰਦਾ, ਵਰਨਾ ਇਹ ਲੈਲਾ ਮਜਨੂੰ ਦੇ ਤੇ ਇਹ ਹੀਰ ਰਾਂਝੇ ਦੇ ਰਾਹ ਤੇ ਨਾ ਟੁਰਿਆ ਹੈ। ਕਿਉਂ? ਤੁਸੀਂ ਸ਼ਰੀਅਤ ਮੁਸਤਫਾ ਤੇ ਟੁਰਨਾ। ਇਹ ਲੈਲਾ ਮਜਨੂੰ ਦੀ ਕਹਾਣੀ ਵਿੱਚ ਸਭ ਤੋਂ ਸ਼ਰੀਅਤ ਦੇ ਨੇੜੇ ਨੇੜੇ ਬੰਦਾ ਕੌਣ ਆ? ਕੈਦੋ
ਉਹਦੇ 'ਚ ਗੈਰਤ ਹੈ, ਉਹ ਹੁੜੇਂਦਾ। ਸਾਡੇ ਮੌਲਵੀ ਉਹਦਾ ਜ਼ਿਆਦਾ ਤੋਂ ਜ਼ਿਆਦਾ ਮਜ਼ਾਕ ਬਣਾਇਆ ਜਾਂਦਾ, ਲੇਕਿਨ ਸੱਚੀ ਗੱਲ ਇਹ ਹੈ ਕਿ ਇਹ ਰਸਤਾ ਆਪ ਡਾਇਰੈਕਟ ਮੁਹੱਬਤਾਂ ਕਰਨ ਵਾਲਾ, ਇਹ ਸਿਰਫ ਔਰ ਸਿਰਫ ਇਹ ਫਿਲਮੀ ਰਸਤਾ ਹੈ, ਇਹਦਾ ਰੱਬ ਰਸੂਲ ਨਾਲ ਕੋਈ ਤਾਲਕ ਨਹੀਂ ਹੈ। ਔਰ ਇਹ ਲੋਕ ਆਪ ਜਿਸ ਵਕਤ ਫਸ ਗਏ ਨਾ, ਪਤਾ ਉਸ ਵੇਲੇ ਲੱਗਦਾ ਇਸ ਵਕਤ ਆਪਣੀ ਗੈਰਤ ਨੂੰ ਇਹਨਾਂ ਦੀ ਲਟਕਾਰਿਆ ਜਾਂਦਾ। ਇਹ ਮੈਂ ਤੁਹਾਨੂੰ ਅੱਗੇ ਇੱਕ ਮਸਾ ਮਾਰੂੰਗਾ। ਦੱਸਦਾ ਇਤਿਹਾਸ ਨਬੀ ਪਾਕ ਦੇ ਸਾਸਲਾਮ ਤੇ ਬੱਚੇ ਦੇ ਪੈਦਾ ਹੋਣ ਤੋਂ ਲੈ ਕੇ ਪ੍ਰਨੀਣ ਤੱਕ ਹਰ ਗੱਲ ਦੱਸੀ। ਵੱਧ ਬੰਦਾ ਮਰਦਾ ਵੀ ਤਾਂ ਹੈ ਨਾ, ਬੰਦਾ ਮਰ ਜਾਏ ਉਹਦਾ ਸਾਹ ਔਖਾ ਹੋਵੇ, ਕੋਲ ਤੁਸਾਂ ਕੀ ਕਰਨਾ, ਕਲਮਾ ਕੀ ਕਿਣ ਪੜਨਾ, ਸ਼ਰੀਅਤ ਦੱਸਦੀ। ਫੂਕ ਨਿਕਲ ਜਾਏ ਤੁਸਾਂ ਵੱਧ ਕੋਲ ਕੀ ਕਰਨਾ, ਮਈਏ ਦਾ ਐਲਾਨ ਕੀ ਕਿਣ ਕਰਨਾ, ਮੰਜੀ ਕੀ ਕਿਣ ਤਬਦੀਲ ਕਰਨੀ, ਸ਼ਰੀਅਤ ਦੱਸਦੀ। ਉਸ ਦਿਨ ਗੁਸਲ ਕਿਵੇਂ ਦੇਣਾ, ਕਫਨ ਕਿਵੇਂ ਦੇਣਾ, ਜਨਾਜ਼ਾ ਕਿਵੇਂ ਪੜਨਾ, ਮੰਜੀ ਚਾ ਕੇ ਕਬਰਿਸਤਾਨ ਵਾਲੇ ਪਾਸੇ ਜਨਾਜ਼ਾ ਗਾਹ ਵਾਲੇ ਪਾਸੇ ਜਾਣਾ ਹੈ, ਅਤੇ ਉਸ ਬੰਦੇ ਦੇ ਅੱਗੇ ਟੁਰਨਾ ਹੈ ਜਾਂ ਪਿੱਛੇ ਟੁਰਨਾ ਹੈ, ਮੋਢਾ ਦੇਣਾ ਤਾਂ ਪਹਿਲੋਂ ਕਿਹੜੇ ਪਾਵੇ ਨੇ ਮੋਢਾ ਦੇਣਾ, ਸ਼ਰਅ ਚ ਤਾਂ ਦੱਸੀ ਜਾਂਦੀ ਹੈ। ਕੋਈ ਮਜ਼ਹਬ ਹੋਰ ਕਿਹੜੇ ਸਲਾਮ ਤੋਂ ਸਵਾਈ ਗੱਲਾਂ ਦੱਸਦਾ ਉਹਦੇ। ਫਿਰ ਕਬਰ ਦੇ ਵਿੱਚ ਲਾਣਾ ਅਤੇ ਲਾਂਦੇ ਵਾਲੇ ਪਾਸੋਂ ਲਾਣਾ, ਕਬਰ ਦੇ ਉਤਾਰਨਾ ਬਿਸਮਿਲ੍ਲਾ ਵਾ ਅਲਾ ਮਿਲ੍ਲਾ ਤੇ ਰਸੂਲਿਲ੍ਲਾ ਪੜ੍ਹ ਕੇ ਕਬਰ ਦੇ ਵਿੱਚ ਲਾਣਾ, ਮੂੰਹ ਦਾ ਲਾਂਦੇ ਬਵਾ ਛੋੜਨਾ, ਕਫਨ ਕੀਕਣ ਦੇਣਾ, ਸਾਰਾ ਪਣੀਆਂ ਪੱਲੇ ਤਣੀਆਂ ਢਿੱਲੇ ਕਰ ਦੇਣ, ਸਾਰਾ ਸ਼ਰੀਅਤ ਦੱਸਦੀ। ਕਬਰ ਕਿਵੇਂ ਬੰਦ ਕਰਨੀ, ਉੱਤੇ ਮਿੱਟੀ ਕੀਕਣ ਪਾਉਣੀ ਹੈ, ਉੱਤੇ ਪਾਣੀ ਛਿੜਕਣਾ ਮਿੱਟੀ ਦੇ ਉੱਤੇ, ਇਹ ਨਬੀ ਪਾਕ ਨੇ ਆਪ ਛਿੜਕਿਆ ਆਪਣੇ ਸ਼ਹਾਦਤ ਇਬਰਾਹਿਮ ਰਦੀਲਾਤ ਦੀ ਕਬਰ ਮੁਬਾਰਕ ਦੇ ਉੱਤੇ। ਫਿਰ ਕੋਲ ਖਲੋ ਕੇ ਦੁਆ ਕੀਕਣ ਕਰਨੀ ਹੈ, ਦਫਨ ਕਰਨ ਤੋਂ ਬਾਅਦ ਦੁਆ ਕਰਨ ਦਾ ਹੁਕਮ ਹੈ, ਅਬੂ ਦਾਊਦ ਸ਼ਰੀਫ ਵਿੱਚ ਸਹੀ ਹਦੀਸ ਹੈ। ਨਬੀ ਪਾਕ ਨੇ ਸੁਮਾ ਸਰੂਰ ਹੋ ਬਿਤਸਬੀਹ ਫਾ ਇਨਹੁ ਅਲਾਨ ਯਸਅਲ, ਮੈਯਤ ਦੀ ਕਬਰ ਤੇ ਖਲੋ ਕੇ ਦੁਆ ਕੀਤੀ ਕਰੋ, ਯਾ ਅੱਲਾ ਸਵਾਲਾਂ ਦੇ ਜਵਾਬ ਵਿੱਚ ਇਸ ਨੂੰ ਤਕੜਿਆਂ ਰੱਖੀ, ਇਸ ਨੂੰ ਮਜ਼ਬੂਤ ਰੱਖੀ। ਫਿਰ ਉਸ ਤੋਂ ਬਾਅਦ ਸਾਰੀ ਜ਼ਿੰਦਗੀ ਕਬਰਿਸਤਾਨ ਆਉਂਦੇ ਜਾਂਦੇ ਰਹਿਣਾ ਚਾਹੀਦਾ, ਕਬਰਾਂ 'ਤੇ ਜਾਣ ਦਾ ਕੀ ਤਰੀਕਾ, ਦੁਆ ਕਿਹੜੀ ਮੰਗਣੀ ਚਾਹੀਦੀ ਹੈ, ਔਰ ਇਸਾਲੇ ਸਵਾਬ ਘਰ ਆ ਕੇ ਕੀਕਣ ਕਰਨਾ, ਮਈਅਤ ਵਾਸਤੇ ਦੁਆ ਕੀਕਣ ਕਰਨੀ ਹੈ, ਕੁਲਖਾਨੀ ਕੀਕਣ ਕਰਨੀ ਹੈ, ਇਸਤਿਗਫਾਰ ਮਜਮੂਈ ਕਿਵੇਂ ਕਰਨਾ ਹੈ, ਫਿਰ ਮਰਨ ਵਾਲੇ ਦੀ ਮੀਰਾਸ ਕੀਕਣ ਤਕਸੀਮ ਹੋਣੀ ਹੈ, ਮਾਊ ਦਾ ਕਿਤਰਾ ਹਿੱਸਾ, ਪਿਓ ਦਾ ਕਿਤਰਾ ਹਿੱਸਾ, ਬੀਵੀ ਦਾ ਕਿਤਰਾ ਹਿੱਸਾ, ਬੀਵੀ ਮਈਅਤ ਜਣੇ ਦਾ ਕਿਤਰਾ ਹਿੱਸਾ, ਬੇਟੀ ਦਾ ਕਿਤਰਾ ਹਿੱਸਾ, ਬੇਟੇ ਦਾ ਕਿਤਰਾ ਹਿੱਸਾ, ਸਾਰੀਆਂ ਗੱਲਾਂ ਹਰਫ ਬ ਹਰਫ ਲਫ਼ਜ਼ ਬ ਲਫ਼ਜ਼ ਸੂਰਤ ਨਿਸਾ ਦੇ ਵਿੱਚ ਮੌਜੂਦ ਹਨ, ਕੁਰਾਨ ਦੇ ਅੰਦਰ ਮੌਜੂਦ ਹਨ, ਤਫਸੀਲਾਤ ਹਦੀਸਾਂ ਵਿੱਚ ਵੀ ਮੌਜੂਦ ਹਨ, ਪੂਰੀ ਦੇ ਪੂਰੀਆਂ ਕਿਤਾਬਾਂ ਲਿਖੀਆਂ ਜਾ ਚੁੱਕੀਆਂ, ਦਰਸ ਵਿੱਚ ਕਿਤਾਬਾਂ ਪੜ੍ਹਾਈਆਂ ਜਾ ਰਹੀਆਂ। ਇਸਲਾਮ ਤੋਂ ਇਲਾਵਾ ਹੈ ਕੋਈ ਮਜ਼ਹਬ? ਇਹ ਸਾਰੀਆਂ ਗੱਲਾਂ ਦੱਸਦਾ ਹੋਵੇ, ਸਿਰੇ ਤੋਂ ਲੈ ਕੇ ਥੋੜੇ ਤਾਈਂ, ਅਵਲ ਤੋਂ ਲੈ ਕੇ ਆਖ ਤਾਈਂ, ਅਲਫ ਤੋਂ ਲੈ ਕੇ ਯੇ ਤਾਈਂ, ਇਹ ਤੋਂ ਲੈ ਕੇ ਜ਼ੈਦ ਤਾਈਂ। ਜੇ ਕੋਈ ਮਜ਼ਹਬ ਹੈ ਤਾਂ ਲੈ ਆਓ, ਅਸੀਂ ਉਸਨੂੰ ਲਾਗੂ ਕਰ ਦਿੰਦੇ, ਤੇ ਜੇ ਕੋਈ ਨਹੀਂ ਤਾਂ ਖੁਦਾ ਦਾ ਨਾਂ ਨੇ ਬਤ ਇਸਲਾਮ ਦੇ ਅੱਗੇ ਸਰ ਝੁਕਾ ਦਿਓ। ਇਸ ਵਾਸਤੇ ਫਰਮਾਇਆ ਮੈਂ ਇਸਲਾਮ, ਅੱਲਾ ਨੇ ਆਪਣੇ ਮਹਬੂਬ ਨੂੰ ਪੂਰੀ ਦੁਨੀਆਂ ਦੇ ਉੱਤੇ ਇਸਲਾਮ ਨੂੰ ਗਾਲਿਬ ਕਰਨ ਵਾਸਤੇ ਭੇਜਿਆ। ਗਾਲਿਬ ਕਰਨ ਦਾ ਹੱਕ ਵੀ ਇਸਲਾਮ ਨੂੰ ਹਾਸਲ ਹੈ, ਦਲੀਲ ਨਾਲ ਹੱਕ ਹਾਸਲ ਹੈ, ਲੌਜੀਕਲੀ ਇਸਲਾਮ ਆਪਣੀ ਫੌਕੀਅਤ, ਸੁਪਰੀਆਰਿਟੀ, ਅਫਜ਼ਲੀਅਤ ਔਰ ਗਲਬੇ ਦਾ ਇਸਤਿਹਕਾਕ ਸਾਬਤ ਕਰ ਚੁੱਕਾ। ਅਜੇ ਹੋਰ ਬੜੀਆਂ ਗੱਲਾਂ, ਮੈਂ ਸ਼ਾਰਟ ਕਰੂੰਗਾ, ਟੋਟਲ ਗੱਲਾਂ ਹੋ ਗਈਆਂ ਤ੍ਰੈ। ਆਖਰ ਤੋਂ ਬਾਅਦ ਸਬਕ ਸੁਣਾਊਗਾ, ਤੁਸੀਂ ਵੀ ਯਾਦ ਕਰ ਲਓ। ਨਬੀ ਪਾਕ ਦੇ ਸਾਥ ਉਸਲਾਮ ਨੇ ਤ੍ਰੈ ਮਿਸ਼ਨ ਨਿਭਾਏ ਨੇ, ਨੰਬਰ ਇੱਕ ਇਲਮ ਸਿਖਾਉਣਾ, ਨੰਬਰ ਦੋ ਅਖਲਾਕ ਦੱਸਣਾ, ਔਰ ਨੰਬਰ ਤ੍ਰੈ ਇਸਲਾਮ ਦਾ ਗਲਬਾ। ਅੱਛਾ ਹੁਣ ਦੱਸੋ, ਇਹ ਇਤਨੀ ਵੱਡੀ ਹਿਸਟਰੀ, ਇਹ ਸਾਰਾ ਇਲਮ, ਇਹ ਤਾਲੀਮਾਤ ਸਾਨੂੰ ਹਜ਼ੂਰ ਦਿੱਤੀਆਂ ਹੋਣ, ਇਹ ਵੱਡੀ ਹਿਸਟਰੀ ਤੋਂ ਬਾਅਦ ਕਿਸੇ ਨਬੀ ਦੀ ਲੋੜ ਰਹਿੰਦੀ? ਹੁਣ ਕਿਸੇ ਆ ਕੇ ਕੀ ਕਰਨਾ, ਹਜ਼ੂਰ ਕਿਹੜਾ ਖਾਨਾ ਖਾਲੀ ਛੋੜਿਆ, ਕਿਹੜਾ ਖੱਪਾ ਖਾਲੀ ਰਾਣ ਦਿੱਤਾ, ਜਿਹੜਾ ਕਿਸੇ ਆ ਕੇ ਮੇਲਣਾ, ਕੋਈ ਖਾਨਾ ਖਾਲੀ। ਐਸੀ ਹਸਤੀ ਤੋਂ ਬਾਅਦ ਇਸ ਵਾਸਤੇ ਹਜ਼ੂਰ ਫਰਮਾਨ ਅਨਲ ਆਕਿਬ, ਮੈਂ ਆਕਿਬ ਹਾਂ। ਆਕਿਬ ਦਾ ਮਤਲਬ ਕੀ ਹੁੰਦਾ? ਇਹ ਪੰਜਾਬੀ ਦਾ ਲਫ਼ਜ਼ ਵੀ ਹੈ ਆਕਿਬ। ਅਜੇ ਨਾ ਅੱਲਾ ਤੇਰੀ ਆਕਬਤ ਚੰਗੀ ਕਰੇ, ਆਕਿਬ ਦਾ ਮਤਲਬ ਕੀ ਹੁੰਦਾ? ਆਖਰ, ਤੇਰੀ ਆਖਰਤ ਚੰਗੀ ਹੋਵੇ। ਇਹ ਮੈਂ ਲਫ਼ਜ਼ ਸਮਝਾਉਣ ਵਾਸਤੇ ਗੱਲ, ਅਨਲ ਆਕਿਬ ਮੁਸਲਿਮ ਸ਼ੀਫ ਵਿੱਚ ਹਦੀਸ ਹੈ, ਬਲ ਆਕਿਬ ਅੱਲਜ਼ੀ ਲੈਸਾ ਬਾਅਦਹੁ ਅਹਦ, ਹਜ਼ੂਰ ਨੇ ਫਰਮਾਇਆ ਆਕਿਬ ਉਹ ਹੁੰਦਾ ਜਿਸ ਤੋਂ ਬਾਅਦ ਕੋਈ ਨਾ ਹੋਵੇ।
ਤੇ ਆਪ ਹੀ ਆਪਣੇ ਆਪ ਆਕਬ ਵੀ ਫਰਮਾਇਆ ਆਕਬ ਦਾ ਮੈਂ ਨਾ ਵੀ ਹਜ਼ੂਰ ਨੇ ਆਪ ਹੀ ਦੱਸਿਆ ਸੁਭਾਨ ਅੱਲਾਹ ਮੈਂ ਆਕਬ ਹਾਂ ਤੇ ਆਕਬ ਹੁੰਦਾ ਜਿਸ ਤੋਂ ਪਿੱਛੇ ਕੋਈ ਨਾ ਹੋਵੇ ਅਜੇ ਤੋਂ ਜਾਣੇ ਜਾਣੇ ਹੋਰ ਗੱਲ ਚ ਅਲਾਮਾ ਖਾਦਮ ਹੁਸੈਨ ਰਿਜ਼ਵੀ ਸਾਹਿਬ ਰਹਿਮਤ ਉੱਲ ਅਲੈਹ ਤੇ ਬੰਦੇ ਜਾਣਦੇ ਨੇ ਇਹਨਾਂ ਨੂੰ ਹੁਣ ਦੌਰਾ ਸ਼ੌਰਾ ਪਿਆ ਤੇ ਖਤਮੇ ਨਬੂਵਤ ਦੇ ਉੱਤੇ ਨੇ ਲੱਬੈਕ ਲੱਬੈਕ ਸ਼ੁਰੂ ਕਰ ਦਿੱਤਾ ਐਸਾ ਨਹੀਂ ਹੈ ਅਲਾਮਾ ਖਾਲਿਦ ਰਿਜ਼ਵੀ ਰਹਿਮਤ ਉੱਲ ਅਲੈਹ ਪਤਾ ਨਹੀਂ ਕਿਤਨੇ ਸਾਲਾਂ ਤੋਂ ਮੈਂ ਸ਼ੱਕ ਕੇ 10-12 ਸਾਲ ਪਹਿਲੇ ਤਾਂ ਮੇਰਾ ਮਜ਼ਮੂਨ ਉਹਨਾਂ ਦੇ ਰਸਾਲੇ ਛਾਇਆ ਹੋਇਆ ਨਾ ਅਲਾਮਾ ਖਾਲਿਦ ਰਿਜ਼ਵੀ ਸਾਹਿਬ ਇੱਕ ਮਹਾਨਾਮਾ ਹਰ ਮਹੀਨਾ ਇੱਕ ਰਸਾਲਾ ਕੱਢਦੇ ਹੁੰਦੇ ਆਏ ਉਹਦਾ ਨਾਂ ਹੈ ਅਲ ਆਕਿਬ ਆਕਿਬ ਦਾ ਮੈਂ ਆਖਰੀ ਖਤਮੇ ਨਬੂਵਤ ਦੇ ਉੱਤੇ ਇਹ ਜਣਾ ਬੜੇ ਅਰਸ਼ੇ ਤੋਂ ਕੰਮ ਪਿਆ ਕਰਦਾ ਇਸ ਮਹਾਨਾਮੇ ਵਿੱਚ ਮੇਰੇ ਮਜ਼ਮੂਨ ਛਾਇਆ ਹੋਇਆ ਮੈਂ ਸੁਣੀ ਸੁਣਾਈ ਨਾ ਆਪਿਆ ਕਰਦਾ ਤਨ ਵਰਤੀ ਪਿਆ ਕਿਸੇ ਨਾ ਬਾਵਾ ਪੁੱਤਰ ਜਮਦੀਆਂ ਰਾਸ ਪਰ ਇਸ ਜਣੇ ਦਾ ਆਪਣਾ ਕਿਰਦਾਰ ਅੱਲਾਹ ਤਾਲਾ ਮੈਂ ਤੁਹਾਨੂੰ ਅਮਲ ਦੀ ਤਫੀਕ ਤਾ ਫਰਮਾਏ ਜਿਹੜੀ ਮੈਂ ਗੱਲਾਂ ਦੱਸੀਆਂ ਸਬਕ ਦੇ ਤੌਰ ਤੇ ਕੋਈ ਯਾਦ ਹੋਈਆਂ ਇਸ ਰਾਹ ਤੇ ਤੁਰਸੋ ਇਲਮ ਸਿੱਖੋ ਅਖਲਾਕ ਵਾਲੇ ਬਣਸੋ ਗਲਬਾ ਇਸਲਾਮ ਵਾਸਤੇ ਪੂਰੀ ਦੁਨੀਆਂ ਦੇ ਵਿੱਚ ਕੋਸ਼ਿਸ਼ ਕਰਸੋ ਗਲਬੇ ਵਾਸਤੇ ਕੋਸ਼ਿਸ਼ ਕਿਕਣ ਕਰਸੋ ਹਾਂਜੀ ਇਨਸ਼ਾਅੱਲਾ ਇਹ ਤਾਂ ਤਰੀਕਾ ਕੋਈ ਨਹੀਂ ਪਤਾ ਜਿਹੜੇ ਬੰਦੇ ਪੂਰੀ ਦੁਨੀਆਂ ਦੇ ਉੱਤੇ ਇਸਲਾਮ ਨੂੰ ਗਾਲਿਬ ਕਰਨ ਵਾਸਤੇ ਕੋਸ਼ਿਸ਼ਾਂ ਵੀ ਕਰਦੇ ਉਹਨਾਂ ਦੇ ਨਾਲ ਹੋ ਜਾਓ ਤੇ ਜਿਹਨੂੰ ਪਤਾ ਹੀ ਨਹੀਂ ਮੈਂ ਗਲਬੇ ਇਸਲਾਮ ਹੁੰਦਾ ਕਿ ਉਂਝ ਭਾਵੇਂ ਉਸ ਮਜ਼ਹਬੀ ਹਵਾਲੇ ਨਾਲ ਖੱਪ ਪਾਈ ਹੋਵੇ ਉਹ ਬੰਦਾ ਇਸ ਮਿਸ਼ਨ ਵਾਸਤੇ ਕਾਮਯਾਬ ਨਹੀਂ ਹੈ ਐਸੇ ਲੋਕਾਂ ਦੇ ਨਾਲ ਐਸੇ ਉਲਮਾਵਾਂ ਨਾਲ ਐਸੇ ਬੰਦਿਆਂ ਦੇ ਨਾਲ ਸ਼ਾਮਿਲ ਹੋ ਉਹਨਾਂ ਤਾਬਰ ਕਰੋ ਉਹਨਾਂ ਦੇ ਆਖੇ ਲਗੋ ਉਹਨਾਂ ਕਿਤਾਬਾਂ ਪੜ੍ਹੋ ਉਹਨਾਂ ਦੇ ਪੇਜ ਨੂੰ ਲਾਈਕ ਕਰੋ ਇਹ ਤਰੀਕਾ ਤਰੀਕਾ ਵੀ ਪ੍ਰੈਕਟੀਕਲ ਤਰੀਕਾ ਵੀ ਤਾਂ ਕੁਝ ਹੋਣਾ ਚਾਹੀਦਾ سبحان ربك رب العزت عما يصفون وسلام على المرسلين والحمد لله رب العالمين کوئی ہمیں کتاب کے تصحیح اور کچھ نہ ہو سکے تو کم سے کم جامع الاسلام پڑھنا چاہیے وہ ہے ویکھے میں پاک کوئی نہ بنا دی ایک نہیں جس میں تکائی بھی آندی ہوئی ہے لینا چاہو تو لے سکتے لینا چاہو تو ضرور لو بہت شکریہ السلام علیکم